ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂਗੀ ਇਹ ਵਾਲਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਆਪਾਂ ਨੂੰ ਸਿਲਾਈ ਉੱਪਰ 6 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ ਤੇ 2 ਕੁੰਡੇ ਵੱਧ। ਚਲੋ ਜੀ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ ਬਣਾਉਣਾ। ਪਹਿਲਾ ਕੁੰਡਾ ਬਿਨ ਬੁਣਿਆ ਉਤਾਰਾਂਗੇ ਤੇ 6 ਕੁੰਡੇ ਆਪਾਂ ਸਿੱਧੇ ਬੁਣਾਂਗੇ। 1 2 3 4 5 6। ਸਿਲਾਈ ਉੱਪਰ ਇਸ ਤਰ੍ਹਾਂ ਵਲ ਮਾਰਾਂਗੇ ਆਪਾਂ। 2 ਕੁੰਡੇ ਉਲਟੇ ਬੁਣਾਂਗੇ। 1 2। ਜਿਹੜਾ ਇਹ ਵਲ ਆ ਇਹਨੂੰ ਆਪਾਂ ਇਸ ਤਰ੍ਹਾਂ ਸਿਲਾਈ ਉੱਪਰ ਚੱਕ ਕੇ ਇਸ ਤਰ੍ਹਾਂ ਇਹਦੇ ਉੱਪਰ ਦੀ ਉਲਟਾ ਦੇਵਾਂਗੇ। ਫਿਰ ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ। 2 ਕੁੰਡੇ ਉਲਟੇ ਬੁਣਾਂਗੇ ਤੇ ਇਸ ਵਾਲੇ ਵਲ ਨੂੰ ਇਹਨਾਂ ਦੇ ਉੱਪਰ ਦੀ 2 ਕੁੰਡਿਆਂ ਦੇ ਉਲਟਾ ਦੇਵਾਂਗੇ। ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ। 2 ਕੁੰਡੇ ਉਲਟੇ ਬੁਣਾਂਗੇ ਤੇ ਇਸ ਵਲ ਨੂੰ ਆਪਾਂ ਨੇ ਇਸ ਤਰ੍ਹਾਂ ਇਹਨਾਂ 2 ਕੁੰਡਿਆਂ ਦੇ ਉੱਪਰ ਦੀ ਉਲਟਾ ਦੇਣਾ। ਧਾਗਾ ਦੂਸਰੀ ਸਾਈਡ 6 ਕੁੰਡੇ ਆਪਾਂ ਸਿੱਧੇ ਬੁਣਾਂਗੇ। 1 2 3 4 5 6। ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ ਤੇ 2 ਕੁੰਡੇ ਉਲਟੇ ਬੁਣਾਂਗੇ ਤੇ ਇਸ ਵਲ ਵਾਲੇ ਕੁੰਡੇ ਨੂੰ ਇਹਨਾਂ 2 ਕੁੰਡਿਆਂ ਦੇ ਉੱਪਰ ਦੀ ਇਸ ਤਰ੍ਹਾਂ ਉਲਟਾ ਦੇਣਾ। ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ। 2 ਕੁੰਡੇ ਉਲਟੇ ਬੁਣਾਂਗੇ। ਇਸ ਵਲ ਨੂੰ ਇਹਦੇ ਉੱਪਰ ਦੀ ਇਸ ਤਰ੍ਹਾਂ ਉਲਟਾ ਦੇਣਾ। ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ। 2 ਕੁੰਡੇ ਉਲਟੇ ਬੁਣਾਂਗੇ ਤੇ ਇਸ ਵਲ ਨੂੰ 2 ਕੁੰਡਿਆਂ ਦੇ ਉੱਪਰ ਦੀ ਉਲਟਾ ਦੇਣਾ। ਧਾਗਾ ਦੂਸਰੀ ਸਾਈਡ 6 ਕੁੰਡੇ ਸਿੱਧੇ ਬੁਣਾਂਗੇ। 1 2 3 4 5 6। ਇਹ ਲਾਸਟ ਦਾ ਕੁੰਡਾ ਵੀ ਸਿੱਧਾ ਬੁਣਾਂਗੇ। ਦੂਸਰੀ ਸਿਲਾਈ ਪਹਿਲਾ ਕੁੰਡਾ ਉਤਾਰਾਂਗੇ ਤੇ ਬਾਕੀ ਸਾਰੀ ਸਿਲਾਈ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਤੀਸਰੀ ਸਿਲਾਈ ਸੇਮ ਪਹਿਲੀ ਸਿਲਾਈ ਦੀ ਤਰ੍ਹਾਂ ਬੁਣਾਂਗੇ। ਪਹਿਲਾ ਕੁੰਡਾ ਉਤਾਰਾਂਗੇ 6 ਕੁੰਡੇ ਸਿੱਧੇ ਬੁਣਾਂਗੇ। ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ। 2 ਕੁੰਡੇ ਉਲਟੇ ਬੁਣਾਂਗੇ ਤੇ ਵਲ ਨੂੰ ਇਹਦੇ ਉੱਪਰ ਦੀ ਉਤਾਰ ਦੇਵਾਂਗੇ। ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ। 2 ਕੁੰਡੇ ਉਲਟੇ ਬੁਣਾਂਗੇ ਇਹ ਵਲ ਨੂੰ ਇਹਨਾਂ ਕੁੰਡੇ ਉੱਪਰ ਦੀ ਉਤਾਰ ਦੇਵਾਂਗੇ। ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ। 2 ਕੁੰਡੇ ਉਲਟੇ ਬੁਣਾਂਗੇ ਤੇ ਵਲ ਨੂੰ ਇਹ ਕੁੰਡੇ ਉੱਪਰ ਉਤਾਰ ਦੇਵਾਂਗੇ। ਧਾਗਾ ਦੂਸਰੀ ਸਾਈਡ ਇਸ ਤਰ੍ਹਾਂ ਹੀ ਬੁਣਾਂਗੇ। 6 ਕੁੰਡੇ ਸਿੱਧੇ 6 ਕੁੰਡਿਆਂ ਦੇ ਉੱਪਰ ਆਪਾਂ ਵਲ ਪਾਵਾਂਗੇ 2 ਕਰਕੇ ਤੇ 6 ਕੁੰਡੇ ਸਿੱਧੇ। ਸਾਰੀ ਸਿਲਾਈ ਜੀ ਇਸ ਤਰ੍ਹਾਂ ਹੀ ਕੰਪਲੀਟ ਕਰਾਂਗੇ। ਪਹਿਲਾ ਕੁੰਡਾ ਉਤਾਰਾਂਗੇ ਬਾਕੀ ਸਾਰੀ ਸਿਲਾਈ ਉਲਟੀ ਬੁਣ ਕੇ ਕੰਪਲੀਟ ਕਰਾਂਗੇ।
ਪੰਜਵੀਂ ਸਿਲਾਈ ਸੇਮ ਪਹਿਲੀ ਤੇ ਤੀਜੀ ਸਿਲਾਈ ਇਸ ਤਰ੍ਹਾਂ ਹੀ ਬੁਣਾਂਗੇ। ਛੇਵੀਂ ਸਿਲਾਈ ਪੂਰੀ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਸੱਤਵੀਂ ਸਿਲਾਈ ਪਹਿਲਾ ਕੁੰਡਾ ਉਤਾਰਾਂਗੇ ਤੇ ਇਹ ਵਾਲਾ ਡਿਜ਼ਾਈਨ ਇੱਥੇ ਆ ਜੂ, ਇਹ ਪਲੇਨ ਕੁੰਡੇ ਇਹ ਡਿਜ਼ਾਈਨ ਤੇ ਆ ਜਾਣਗੇ। ਧਾਗਾ ਦੂਸਰੀ ਸਾਈਡ, ਇਹ ਡਿਜ਼ਾਈਨ ਵਾਲੇ ਕੁੰਡਿਆਂ ਦੇ ਉੱਪਰ 6 ਕੁੰਡੇ ਸਿੱਧੇ ਆ ਜਾਣਗੇ। ਲਾਸਟ ਦਾ ਕੁੰਡਾ ਸਿੱਧਾ। ਅੱਠਵੀਂ ਸਿਲਾਈ ਪੂਰੀ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਪਹਿਲਾ ਕੁੰਡਾ ਉਤਾਰਾਂਗੇ। ਨੌਵੀਂ ਸਿਲਾਈ ਆਪਾਂ ਸੇਮ ਪਹਿਲੀ ਸੱਤਵੀਂ ਸਿਲਾਈ ਦੀ ਤਰ੍ਹਾਂ ਬੁਣ ਕੇ ਕੰਪਲੀਟ ਕਰਾਂਗੇ।
ਲਾਸਟ ਦਾ ਕੁੰਡਾ ਸਿੱਧਾ ਪਾਵਾਂਗੇ। 10ਵੀਂ ਸਿਲਾਈ ਆਪਾਂ ਪੂਰੀ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਗਿਆਰਵੀਂ ਸਿਲਾਈ 7ਵੀਂ ਤੇ 9ਵੀਂ ਸਿਲਾਈ ਦੀ ਤਰ੍ਹਾਂ ਬੁਣ ਕੇ ਕੰਪਲੀਟ ਕਰਾਂਗੇ। ਲਾਸਟ ਦਾ ਕੁੰਡਾ ਸਿੱਧਾ ਬੁਣਾਂਗੇ। 12ਵੀਂ ਸਿਲਾਈ ਪਹਿਲਾ ਕੁੰਡਾ ਉਤਾਰਾਂਗੇ ਤੇ ਬਾਕੀ ਸਾਰੀ ਸਿਲਾਈ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਇਹਨਾਂ 12 ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਓ ਤੇ ਇੱਕ ਸ਼ਾਨਦਾਰ ਡਿਜ਼ਾਈਨ ਤਿਆਰ ਕਰਦੇ ਜਾਓ। ਵੀਡੀਓ ਨੂੰ ਲਾਈਕ ਸ਼ੇਅਰ ਤੇ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਥੈਂਕ ਯੂ।